ਦੋਸਤ ਕਿਹੜਾ ਪਿੰਡ ਆ? ਕੀ ਕਦੋਂ ਦੀ ਦਿੱਕਤ ਆ ਢੋਈ ਦੀ? ਅੱਛਾ ਜੀ। ਹੁਣ ਥੋੜੀ ਦਰਦ ਕਰਦੀ ਥੋੜੇ। ਹੁਣ ਵੱਧ ਦਰਦ ਕਰ ਏ ਜਸ ਢਿੱਲਾ ਢਿੱਲਾ ਬ੍ਰਦਰ ਉਦੋਂ ਨੂੰ ਕੰਮ ਢਿੱਲਾ ਚਲ ਝੁੱਕ ਕੇ ਦੇਖ। ਜੈਸ ਦਰਦ ਹਟ ਗਿਆ। ਇੱਥੇ ਜੇ ਪੱਕੀ ਗੱਲ ਹੈ ਕਿ ਕੱਚੀ ਗੱਲ ਹੈ? चल उठ के देख, चुप के देख। वेरी गुड। दर्द हट गया ना? है उच्ची बोल। हट गया। तेरा हट गया? खुश है?